محمد صلى الله على محمد وآل محمد وعجل يا صلوات پڑھو بیماراں دی شفا یا بی واسطے بلان صلوات پڑھو امام زمانہ دی آمد تے اکھاں بند کر کے اچھی صلوات پڑھو لاؤ محمد وآل محمد نعرہ تکبیر اللہ اکبر نعرہ رسالات یا رسول اللہ نعرہ حیدری یا علی دعائے جملہ مومنین مومنات دا پاک ذکر تے ٹر آیا ہنجو آیا امام زمانہ اپنی بارگاہ وچ منظور فرماوے بانیاں نے مجلس دا صفے ماتم وچھایا نظر نیاز لنگر توام ذاکراں دی پڑھائی محکیر دی ڈیپٹی شام دے مسافر حسین منظور فرماوے جڑے مومن بے اولادن اللہ ذکر دا صدقہ جھولیاں آباد کر جڑے مومن تکلیف ہے خصوصاً ایک مومن زمے دعا لگی اللہ انہاں شفا دیوا جتنے مومنین مومنات حسین مظلوم دے منن والے اس دنیا چلے گئے خصوصاً اج دی مجلس تے جتنے مومنین مومنات تشریف گھنیں انہاں دے جو بزرگ لوائقین چلے گئے اور خصوصاً بانیان مجلس دے جو بزرگ لوائقین چلے گئے اللہ درجات بلند فرما ساری لکھاں دی اک دعا سارے وارث دجل ظہور فرما اکھیاں کو زیارت کرا آمین حولے نہیں تھی گئی اللہ اس قابل بنا جو امام زمانہ آکھے نے سارے نام لے وائن سارے بلند صلوات پڑھو خوش قسمت وہ انسان جڑے بندے دا علی بادشاہ امام ہے نبیاں دے مشکل کشا دا نام علی بادشاہ انہاں واسطے حکم ہے انہاں کو منو سوچو نہیں سوچیں دا حکم ہے جڑا سمجھ چاہندا ہوئے انہاں دے گھر دے نوکراں دی سمجھ ملائکہ کو نہیں آندی کوئی لمبی مجلس نہیں حاضری ضروری ہے کیونکہ اج ہر جا حسین بادشاہ دی مجلس ہے موکھی ریوار ہے حاضری ضروری ہے انہاں واسطے حکم منو گل دی سمجھ آندی پئی حکم منو سوچو نہیں جیندے صرف جیندے ای ہاتھ نال ہاتھ ہے نا تھکے بیٹھے ہوئے میں جیندے صرف ای ہاتھ نال صرف جیندے صرف ہاتھ نال اللہ دا سارا دین مکمل تھی ونجے اوندا بہر کہیں تو نہ پوچھا کر کتھاں ہے لی ہے تے سارے بولو حیدری کہیں کولو نہ پوچھا حیدری کہیں کولو نہ پوچھا کر کتھاں علی ہے تے کتھاں نہیں میرا ایک گھر ہے تو سا چپ کرے سوئی میں پڑھ ویس تو سا بولے سوئی میں پڑھ ویس کہیں تو نہ پوچھا کر کہیں تو نہ پوچھا کر چلو میں ایک جملہ بس ہو رکھاں کیونکہ کہیں دا نا نہ چاہو کہیں نہ لڑو نہیں شیعہ ہوئے سنی ہوئے کوئی ہوئے کتھائی ہوئے اتھائی ہوئے کتھائی ہوئے اتھائی ہوئے انائی ہوئے سن دے بیٹھے ہو میں رو ڈیک سو تو میں جملہ آکھ سا اتھائی ہوئے کتھائی ہوئے انائی ہوئے سیادہ دے بابے سچی دی دے بابے فرمائے توجہ بھائی
ਸੱਚੀ ਦੀ ਦੇ ਬਾਬੇ ਫਰਮਾਇਸ਼ਾ ਇਲੀ ਹਰਾਮੀ ਤੇ ਕੋ ਮੰਨ ਹੀ ਨਹੀਂ ਸਕਦਾ। ਸੁਣਦੇ ਵੇਖੋ ਨਾ, ਸੱਚੀ ਦੀ ਦੇ ਬਾਬੇ ਫਰਮਾਇਸ਼ਾ ਇਲੀ ਹਰਾਮੀ ਤੇ ਕੋ ਮੰਨ ਹੀ ਨਹੀਂ ਸਕਦਾ, ਯਾ ਇਲੀ ਹਲਾਲੀ ਤੇ ਕੋ ਛੋੜ ਹੀ ਨਹੀਂ ਸਕਦਾ। ਸੁਣਦੇ ਵੇਖੋ ਨਾ, ਇਹਨਾਂ ਵਾਸਤੇ ਹੁਕਮੇ ਮੰਨੋ, ਇਹਨਾਂ ਕੋ ਸੋਚੋ ਨਹੀਂ। ਮੇਰਾ ਖਿਆਲ ਆ ਤੇ ਮੈਂ ਲੰਬਾ ਥੀਂਦਾ ਪਿਆ, ਵੈਸੇ ਇਹ ਇਵੇਂ ਜੇ ਕੋਈ ਜਲਦੀ ਹੋਵੇ ਲੰਬਾ ਉਹ ਪੜਦਾ ਇਵੇਂ ਨਹੀਂ। ਬਾਬਾ ਇਹ ਤਤਹੀਰ ਵਾਲਾ ਘਰਾਂ ਹੈ, ਤਤਹੀਰ ਉਹ ਲੋਕ ਚਲੇ ਗਏ, ਉਹ ਲੋਕ ਚਲੇ ਗਏ ਜਿਨ੍ਹਾਂ ਦੀ ਮੈਂ ਜ਼ਾਕਰੀ ਤੇ ਸੁਣਵਾਂਦਾ ਪਿਆ ਜੁਮਲੇ, ਉਹਨਾਂ ਜ਼ਾਕਰਾਂ ਕਹੀ ਤਤਹੀਰ ਵਾਲੀ ਹਵੇਲੀ ਚੋਂ ਜੱਡੀ ਕਹਿ ਸੈਯਦ ਜ਼ਾਦੀ ਦਾ ਕਦਮ ਦਰਵਾਜ਼ੇ ਤੋਂ ਬਾਹਰ ਹੈ ਜੀਂਦੀ ਨਹੀਂ ਜਨਾਜ਼ਾ। ਜੀਂਦੀ ਨਹੀਂ ਜਨਾਜ਼ਾ ਹੈ। ਉਹਨਾਂ ਲੋਕਾਂ ਅੱਖ ਹੈ ਮੁਸਲਮਾਨਾਂ ਦੀ ਫਿਤਰਤ ਹੀ ਜਨਾਜ਼ਿਆਂ ਕੋ ਮਾਰਨ। ਸਖ਼ਤ ਮੈਂ ਜ਼ਿੰਦਗੀ 'ਚ ਨਹੀਂ ਫੜਾ, ਕੋਸ਼ਿਸ਼ ਕੀਤੀ ਹੈ ਸਹੀ ਆਜ਼ਾਦੀਆਂ ਦੇ ਨਾਂ ਨਚਾਵਾਂ, ਚਾਹਵਾਂ ਤਾਂ ਗੁਨਾਹ ਨਹੀਂ ਸ਼ਰਮ ਆਉਂਦਾ। ਜਿਨ੍ਹਾਂ ਦੇ ਬੁਰਕੇ ਦਾ ਨਾਮ ਅਬਾਸ ਹੋਵੇ, ਸੁਣਦੇ ਬੈਠੇ ਹੋ ਨਾ, ਜਿਨ੍ਹਾਂ ਦੀ ਚਾਦਰ ਦਾ ਨਾਮ ਅਬਾਸ ਹੋਵੇ, ਚਾਹਵੇ ਤਾਂ ਸਹੀ ਬੰਦਾ ਲੇਕਿਨ ਅੱਧਾ ਬੇਹਤਰਾਮ ਨਾ। ਸਮਝ ਆਉਂਦੀ ਪਈ ਹੈ ਨਾ। ਔਖੇ ਔਖੇ ਲਫ਼ਜ਼ ਹੁੰਦੇ ਨੇ, ਇਤਨੀ ਤਾਕਤ ਨਹੀਂ ਜੋ ਮੈਂ ਪੜ੍ਹ ਕੇ ਵਾਲਾ ਬਰਦਾਸ਼ਤ ਕਰ ਵਾਂ। ਸੁਣਦੇ ਬੈਠੇ ਹੋ, ਇਤਨੀ ਤਾਕਤ ਨਹੀਂ। ਮੈਂ ਆਖੇ ਜਨਾਜ਼ਿਆਂ ਕੁਮਾਰ ਹੁਣ ਸ਼ਾਇਦ ਕਈ ਸਮਝ ਨਹੀਂ ਆਈ, ਜਿਹੜੀ ਮਸਤੂਰ ਪੂਰੀ ਜ਼ਿੰਦਗੀ ਅਲੀ ਜੈ ਬਾਬੇ ਨਾਲ ਨਾ ਬੋਲੀ ਹੋਵੇ, ਬੋਲਾ ਉਹ ਪਰਦਾਦਾਰ ਹੋਵੇ ਫਿਰਾ ਨਾਲ ਨਾ ਹੋਵੇ, ਸ਼ਾਮ ਦਾ ਬਾਜ਼ਾਰ ਹੋਵੇ ਹੱਥ ਇੱਥੋਂ ਹੋਵੇ, ਸਵਾ ਲੱਖ ਬਦਮਾਸ਼ ਦੇ ਸਾਹਮਣੇ ਆਕੇ ਇੱਥਾਂ ਚਾਦਰ ਲਿਓ ਛਾ ਅਗਲੇ ਮੋੜ ਤੇ ਬੁਲਾ ਕੇ ਨਾ ਮੈਂ ਨਬੀ ਦੀ ਧੀ ਹਾਂ ਤੁਹਾਡੇ ਬੱਚੜੇ ਜੀਵਨ ਆਬਾਦ ਹੋਵੋ। ਬਸ ਕੋਈ ਜ਼ਿਆਦਾ ਨਹੀਂ, ਕੋਈ ਜ਼ਿਆਦਾ ਨਹੀਂ, ਬਿਲਕੁਲ ਥੋੜ੍ਹਾ ਜਿਹਾ ਪੜ੍ਹ ਕੇ ਨਾ ਹੋਰ ਹੁਕਮ ਢੇਰ ਸਾਰਿਆਂ ਨੂੰ ਸੋਚਣ ਲੱਗ ਗਿਆ ਮੈਂ ਕਿਹੜਾ ਹੁਕਮ ਪੂਰਾ ਕਰਾਂ, ਮਤ ਜ਼ਿੰਦਗੀ ਦੀ ਮੇਰੀ ਆਖਰੀ ਮਜਲਿਸ ਹੋਵੇ, ਮੈਂ ਹਰ ਮਜਲਿਸ ਆਖਰੀ ਸਮਝੀਏ, ਮੈਂ ਕੋ ਬਾਰ ਬਾਰ ਜੋ ਮਜਬੂਰ ਕਰ ਦੇਣ, ਟਾਈਮ ਥੋੜ੍ਹਾ ਹੈ ਥੋੜ੍ਹਾ ਜਿਹਾ ਮਾਤਮ ਲੰਬਾ ਪੜ੍ਹਨਾ ਪੈ ਵੈਂਦਾ, ਮਜਬੂਰੀ ਹੈ ਬੁਰੀ ਦੀਦੀ ਗਿਰ ਜ਼ਖਮੀ ਜ਼ੁਲ ਜਨਾ ਵਾਗਾਂ ਤਰੁੱਟੀਆਂ ਹੋਈਆਂ ਡੋ ਅੱਲਾ ਰਾਸਣੀ ਸੈਯਦ ਜ਼ਾਦੀਆਂ ਸਵਾਰ ਐਨ ਏਡੇ ਵੱਡੇ ਸ਼ਰੀਫ ਘਰ ਦੀਆਂ ਡੂਹਾਂ ਕੋ ਘੋੜੇ ਦੀ ਵਾਗ ਨੱਪਣ ਦਾ ਡਾ ਨਾ ਤੁਹਾਡੇ ਬੱਜੜੇ ਨੇ ਆਬਾਦ ਰਹੋ। ਥੋੜ੍ਹਾ ਜਿਹਾ ਮੈਂ ਕਿ ਜੋ ਆਵਾਜ਼ ਰਹੋ ਇੱਥੋਂ ਕੋਈ ਇਹ ਤਵਜੋ ਇਹ ਮੈਂ ਜਲਦੀ ਨਾਲ ਗੁਜ਼ਰ ਵੈਸਾਂ, ਮੈਂ ਪਹਿਲੇ ਆਖਿਆ ਇਤਨੀ ਤਾਕਤ ਨਹੀਂ, ਜਿੱਥੋਂ ਇਹ ਜ਼ਖਮੀ ਜ਼ੁਲ ਜਨਾ ਵੰਜ ਗੁਜ਼ਰਦਾ ਪੱਖੀ ਅਸ਼ਿਆ ਨੇ ਛੋੜ ਦੇ ਥੈਂਕ ਠੀਕ ਥੈਂਕ ਠੀਕ ਪੱਖੀ ਇੱਕ ਬੈ ਕੁਆ ਦੇਣ ਪਰਦਾ ਕਰ ਵਜੋ ਰੈਲੀ ਅਕਬਰ ਦੀ ਮਾਤ ਭੇਣ ਉਜੜ ਕੇ ਪਈ ਆਵੇ ਤੁਹਾਡੇ ਬੱਚੜੇ ਜਿਵੇਂ ਤੁਸਾਂ ਬਾਤ ਰਹੋ।
ਤੁਸੀਂ ਵਸਦੇ ਰਹੋ। ਹੈਵਾਨਾ ਹਯਾ ਕੀ ਤੇ ਹੈਵਾਨਾ ਮੁਸਲਮਾਨਾ ਹਯਾ ਨਹੀਂ। ਡੂ ਰਸਤੇ ਥੀਂਦੇ ਆ ਡੂ ਸੈਣੀ ਦਾ ਜ਼ਖਮੀ ਜ਼ੁਲਜਨਾ ਪਹੁੰਚੇ। ਬਜ਼ੁਰਗ ਆਦੇ ਹੈ ਦੁਆ ਮੰਗੀ ਕਰੋ ਸ਼ਾਲਾ ਕਦਾ ਕਹਿ ਸ਼ਰੀਫ ਪਰਦਾਦਾਰ ਕੋ ਗੈਰ ਮਰਦ ਨਾਲ ਨਾ ਅਲਵਾਵਣਾ। ਡਿੱਠਾ ਹੀ ਨੇ ਸਾਹਮਣੇ ਕੋਈ ਘੋੜੇ ਸਵਾਰ ਹੈ ਇਹੋ ਰਸਤਾ ਕਿੱਦੀ ਆ। ਮੇਰੀ ਵੱਡੀ ਸੈਣ ਹੌਲੇ ਹੌਲੇ ਪੁੱਛੇ ਬੰਦਾ ਹੈ ਖੁਦਾ ਰਸਤੇ ਰੂਹ ਕਿੱਥਾਂ ਕਿੱਥਾਂ ਵੈਸੇ ਪਰਦੇ ਦੇ ਤਰਾਮ ਤੂੰ ਮੂੰਹ ਬਾਏ ਪਾਸੇ ਕਰ ਗਿਆ ਗਸ ਬੀਬੀ ਹੀ ਕਰਾ ਤੂੰ ਸਵੈ ਸੀ ਬੀ ਆ ਹਲਬ ਵੈਸ ਤੁਸਾਂ ਤੂੰ ਸਮਝਣਾ ਜਾਂ ਹਲਬ ਵੰਜਣਾ। ਮੈਂ ਸੌਖਾ ਪੜੇ ਤੁਸਾਂ ਸੌਖਾ ਸੁਣੇ। ਮੇਰੀ ਵੱਡੀ ਸੈਣ ਦਾ ਘੋੜੇ ਦੀ ਕੋਚ ਤੇ ਮੱਥਾ ਲੱਗੇ ਬੀਬੀ ਅੱਗੇ ਮੋਹਿਆ ਕੋ ਨਾ ਮਾਰ ਤੂੰ ਸੀ ਮੈਂ ਜ਼ਰੂਰ ਵੰਜਣਾ। ਬੀਬੀ ਆਦੀ ਹਲਾ ਵੀ ਮੈਂ ਇੱਕ ਸਾਂਘਾ ਕੀਤਾ ਹੋਇਆ ਸਾਂਘਿਆਂ ਵਾਲਾ ਬੱਚੜਾ ਸਾਂਘੇ ਤਰੋੜ ਗਏ ਅਮੜੀ ਕੋ ਜਗਲਾ ਦਰੋਲ ਗਏ। ਆਬਾਦ ਰਹੋ ਯਾਰ ਆਬਾਦ ਰਹੋ ਯਾਰ ਤੁਹਾਡੇ ਬੱਚੜੇ ਜੀ ਹਨ ਮੈਂ ਰਾਜ਼ੀ ਹਾਂ। ਜਵਾਨੀਆਂ ਹੋਣੇ ਹੁਸੈਨ ਦੀ ਅੰਮਾ ਤੁਹਾਡੇ ਉੱਤੇ ਰਾਜ਼ੀ ਹੋਵੇ। ਇਹ ਔਖੇ ਜੁਮਲਾ ਤੇ ਹੁਣ ਆ ਗਿਆ ਬਦ ਘੋੜੇ ਸਵਾਰ ਪੁੱਛ ਬੀਬੀ ਕਿੱਥੋਂ ਦੇ ਵਸ ਬੀਬੀ ਹੌਲੇ ਹੌਲੇ ਆ ਕੇ ਜਦੋਂ ਵਸਦੀ ਆ ਸੇ ਅਮਨ ਦੀ ਨਗਰੀ ਬੀਬੀ ਹੁਣ ਕਿੱਥੋਂ ਪਏ ਆਉਂਦੇ ਹੋ ਬੀਬੀ ਆ ਕੇ ਦਰਦਾਂ ਦੇ ਮੁੱਲ ਘੋੜੇ ਸਵਾਰ ਆ ਕੇ ਬੀਬੀ ਵੈਸੋ ਕਿੱਥਾਂ ਬੀਬੀ ਆ ਕੇ ਦੁੱਖਾਂ ਦੀ ਨਗਰੀ ਚ ਮੈਂ ਇਹ ਤਨਾਅ ਦਾ ਜੋ ਤੁਹਾਨੂੰ ਸਮਝ ਨਹੀਂ ਆਉਂਦੀ। ਅਮਨ ਦੀ ਨਗਰੀ ਮਦੀਨਾ ਦਰਦਾਂ ਦਾ ਮੁੱਲ ਕਰਬਲਾ ਦੁੱਖਾਂ ਦੀ ਨਗਰੀ ਤੂਸ ਦੇ ਕਾਲੇ ਰੋ ਤੁਹਾਡੇ ਬੱਚੜੇ ਜੀ ਹਨ ਦਿਲ ਬੀਬੀ ਦੱਸੇ ਨਾ ਕਰਬਲਾ ਹੀ ਚੁਪੇ ਆਉਂਦੇ ਆ ਘੋੜੇ ਸਵਾਰ ਆ ਕੇ ਬੀਬੀ ਤੁਸਾਂ ਜੋ ਕਰਬਲਾ ਹੀ ਚੁਪੇ ਆਉਂਦੇ ਹੀ ਕਰਬਲਾ ਮੇਰੇ ਪੀਰ ਦੇ ਬੱਚੜੇ ਦੀ ਜਾਂ ਆਈ ਹੈ। ਆਬਾਦ ਹੋਵਾ ਆਬਾਦ ਹੋਵਾ ਤੁਹਾਡੇ ਬੱਚੜੇ ਜੀ ਹਨ ਕਰਬਲਾ ਕਰਬਲਾ ਮੇਰੇ ਪੀਰ ਦੇ ਬੱਚੜੇ ਦੇ ਮੇਰੇ ਪੀਰ ਦੇ ਬੱਚੜੇ ਦੀ ਜਾਂ ਆਈਏ ਸੌਖਾ ਨਹੀਂ ਵੇ ਸੁਣਾ ਜੰਜ ਦਾ ਸੁਣਾ ਬਨਰੇ ਦੀ ਵੇਣ ਮਾਂ ਦੀ ਕੰਢ ਦੇ ਮੱਥਾ ਰੱਖ ਗਿਆ ਜੀ ਘੋੜੇ ਦੀਆਂ ਵਾਗਾਂ ਰੋਕ ਪੁੱਛ ਨਾ ਕਿਹੜੇ ਪੀਰ ਦਾ ਮੁਰੀਦ ਏ ਕਹਿੰਦੀ ਜੰਜ ਦਾ ਵਾਦਾ ਪੁੱਛਦੇ। ਆਬਾਦ ਰਹੋ ਯਾਰ ਆਬਾਦ ਰਹੋ ਯਾਰ ਤੁਹਾਡੇ ਬੱਚੜੇ ਜੀ ਹਨ ਆਬਾਦ ਹੋ ਵਸਦੇ ਹੋ ਕਿਹੜੇ ਪੀਰ ਦਾ ਮੁਰੀਦ ਏ ਸੈਯਦਾ ਦਾ ਦੁਆ ਕਿਹੜੇ ਪੀਰ ਦਾ ਮੁਰੀਦ ਕਹਿੰਦੀ ਜੰਜ ਦਾ ਬੰਦਾ ਪੁੱਛਦੇ। ਮੇਰੀ ਵੱਡੀ ਸੈਣ ਪੁੱਛੇ ਤੇ ਬਿਸਮਿਲਾ ਕੋ ਪੜ ਗਿਆ ਕਿ ਬੀਬੀਆਂ ਤੁਸਾਂ ਹੁਸੈਨ ਮਦੀਨੇ ਵਾਲੇ ਕੋ ਜਾਣਦੇ ਆ ਹੋਇਆ ਹਾਂ ਉਹਦੇ ਪੁੱਤਰ ਅਲੀ ਅਕਬਰ ਕੋ ਬੀਬੀ ਅੱਗੇ ਉਹ ਅਲੀ ਅਕਬਰ ਜੈ ਕੋ ਫੁੱਫੀਆਂ ਬੁਰਗਾਂ ਚ ਪਲੇ ਜਾ ਰਹੇ ਹੁਸੈਨ ਬਾਦਸ਼ਾਹ ਖਤ ਲਿਖਾ ਆਈ ਡਾ ਮੁਹਰਮ ਦੀ ਸੁਬਹ ਕੋ ਮੈਂ ਅਲੀ ਅਕਬਰ ਕੋ ਸਹਿਰੇ ਪੈਸੇ ਨਾ ਪਹੁੰਚ ਸੰਗਾ ਤੁਸਾਂ ਜੋ ਕਰਬਲਾ ਹੀ ਚੁਬੇ ਆਂਦੇ ਹੀ ਕਰਬਲਾ ਮੇਰੇ ਪੀਰ ਦੇ ਬੱਚੜੇ ਦੀ ਜੰਗ ਆਈ ਹੈ। ਛੋਟੀ ਸੈਣ ਮਾਂ ਕੋ ਆਖੇ ਮਾਈ ਕੋ ਦੱਸੋ ਨੱਚਾ ਮੇਰੀ ਵੱਡੀ ਸੈਣ ਅੱਗੇ ਕਿਆ ਪੁੱਛਦੇ ਹਾਲਤ ਕਰਬਲ ਦੀ ਮੈਂ ਆਇਲੀ ਅਕਬਰ ਦੀ ਮਾਈ ਬੀਬੀ ਅੱਗੇ ਖਾਰੇ ਚੜਦੇ ਸੇਰੇ ਬੰਦੇ ਆਂਦੀਆਂ ਪੁੱਤਰ ਜਵਾਨ ਮਰਾਈ ਬੀਬੀ ਅੱਗੇ ਹੱਟ ਵੰਜ ਵੱਲ ਵੰਜ ਪਿਛਾਂ ਦੇ ਅੱਗੋਂ ਮੌਤ ਖੜੀ ਢਾ ਲਾਈ ਕਈ ਕਾਂਡੇ ਟੁਰ ਤੋਸ ਗਏ ਕਈ ਥੈ ਨੀ ਸ਼ਾਮ ਦੁਹਰਾਈ ਉਮਤੀ ਨਰੋਸੇ ਨੀ ਜੁਮਲੇ ਤੇ ਸੁਣਦੇ ਬੈਠੋ ਕੋਈ ਗੱਲ ਨਹੀਂ ਸੈਯਦ ਨਾ ਰੋਸ ਮੈਂ ਤਾਂ ਕਈ ਦਫ਼ਾ ਦੁਆ ਮੰਗੀ ਇਹ ਜੁਮਲੇ ਪਹਿਲੇ ਮੇਰੀ ਮੇਰੇ ਸਾਹ ਮੁੱਕ ਬਣੇ
ਮੈਂ ਸਹਿਦਾਂ ਵਾਸਤੇ ਜੁਮਲਾ ਪਿਆ ਦਾ ਜਲੇ ਬੀਬੀ ਆਖੇ ਨਾ ਮੈਂ ਅਲੀ ਅਕਬਰ ਦੀ ਮਾਂ ਜਿਹਨੇ ਵਸਦਾ ਡਿੱਠਾ ਉਹ ਆਖੇ ਬੀਬੀ ਬਈਆਂ ਗੱਲ ਹੀ ਬਾਤ ਪੁੱਛਾਂ ਪਹਿਲੇ ਹਿੱਕੀ ਗੱਲ ਦਾ ਜਵਾਬ ਦੇਦੀ ਹੋ ਬੀਬੀ ਆਖੇ ਪੁੱਛ ਆਖੇ ਪੁੱਛਦਾ ਹੀ ਉਹ ਕੁਝਾ ਜਿਹੜਾ ਮੇਰੇ ਪੀਰ ਹੁਸੈਨ ਦਾ ਜਰਨੈਲ ਵੀਰਾ ਅਬਾਸ ਅਤਵਾ ਕੋ ਛੋੜ ਗਿਆ ਜ਼ਿੰਦਗੀ ਦਰਵਾਜ਼ੇ ਤੋਂ ਬਗੈਰ ਬੀਬੀ ਅਗੇ ਮੋਇਆ ਕੋ ਨਮਾਰ ਬਗੈਰ ਬਾਜ਼ੂਆਂ ਦੇ ਘੋੜੇ ਤੋਂ ਲਹਿ ਗਿਆ ਆਬਾਦ ਰਹੋਇਆ ਆਬਾਦ ਰਹੋਇਆ ਆਬਾਦ ਰਹੋਇਆ ਤੁਹਾਡੇ ਬਜੜੇ ਜੀ ਹੈ ਵਸਦਾ ਰਹੋ ਤੇਰੇ ਬਜੜੇ ਜੀ ਹੈ ਆਬਾਦ ਹੋ ਜਿਹੜਾ ਮੇਰੇ ਪੀਰ ਹੁਸੈਨ ਦਾ ਜਰਨੈਲ ਬਿਰਾ ਅਬਾਸ ਜਿਹਨੂੰ ਵਸਦਾ ਡਿੱਠਾ ਹਾ ਛੋੜ ਗਿਆ ਬਗੈਰ ਬਾਜ਼ੂਆਂ ਦੇ ਘੋੜੇ ਦੀ ਜ਼ੀਨ ਤੋਂ ਲੈ ਗਿਆ ਬਸ ਦੀ ਲਹਿੰਦਾ ਪਿਆ ਸੈਣੀ ਦਾ ਜ਼ੁਲਦਨਾ ਸਾਹਮਣੇ ਡਿੱਠਾ ਇਹਨੇ ਕਹਿ ਬਾਦਸ਼ਾਹ ਦੇ ਖੇਮੇ ਨੇ ਪਰਦਾਦਾਰ ਨਾਲ ਬਾਦਸ਼ਾਹ ਦੀ ਦਈ ਦਰਵਾਜ਼ੇ ਤੇ ਵਜ਼ੂ ਪਈ ਕਰੇਂਦੀ ਆਈ ਇਹ ਬਜ਼ੁਰਗ ਆਦਿਆਂ ਨੇ ਮੌਤ ਦੇ ਮਾਰਾਂ ਦੇ ਮੂੰਹ ਨਹੀਂ ਲੁਕਦੇ ਦਈ ਦੀ ਜ਼ਖਮੀ ਜ਼ੁਲਦਨਾ ਤੇ ਦੀਦ ਲੱਗੀ ਹੈ ਵਜ਼ੂ ਕਰਨਾ ਭੁੱਲ ਗਏ ਕਿਵੇਂ ਆਈਏ ਜਿਵੇਂ ਝੀਕ ਤੋਂ ਪਾਣੀ ਆਉਂਦੇ ਘੋੜੇ ਦੀ ਵਾਗ ਤੇ ਹੱਥ ਰੱਖ ਕੇ ਆਖੇ ਪਿੰਦੀ ਆ ਬੀਬੀ ਆਖੇ ਮੰਗ ਸਵਾਲ ਸੰਭਲ ਕੇ ਕਰੇ ਅੱਜ ਸਜਾਜੀਆਂ ਗਰੀਬ ਦਈ ਆਖੇ ਇੱਕ ਗਾਲ ਪੁੱਛਦੀਆਂ ਦੱਸੇਂਦੀਆਂ ਉਹ ਬੀਬੀ ਆਖੇ ਪੁੱਛ ਦਈ ਆਖੇ ਪੁੱਛਦੀ ਉਹ ਕੁਝ ਇਹ ਜੈ ਜ਼ਖਮੀ ਜ਼ੁਲ ਜਨਾ ਥੇ ਤੁਸਾਂ ਦੂਏ ਸਵਾਰ ਵੇ ਘੋੜਾ ਆਪਣਾ ਅਸਲੀ ਸਵਾਰ ਮਰਾਈਆਂ ਦਾ ਆਬਾਦ ਹੋਇਆ ਆਬਾਦ ਹੋਇਆ ਤੁਹਾਡੇ ਬਦਲੇ ਦੇ ਹਨ ਜਿਹੜਾ ਬੰਦਾ ਆ ਜਾਈ ਬਦਲੇ ਸੁਣਾ ਨੇ ਇਹ ਜੈ ਜ਼ਖਮੀ ਜ਼ੁਲਜ਼ਨਾ ਤੇ ਤੁਸਾਂ ਸਵਾਰ ਹੀ ਵੇ ਇਹ ਘੋੜਾ ਆਪਣਾ ਅਸਲੀ ਸਵਾਰ ਮਰਾਈ ਆਂਦੇ ਮਰਾਈ ਆਂਦੇ ਕਿਵੇਂ ਜੇ ਆਉਣ ਦੀ ਦਈਆ ਦੀ ਅੰਦਾਜ਼ਾ ਲੈ ਇੱਕ ਅੱਧਾ ਮੱਘਾਂ ਚਾਹੀਦੇ ਤਰੇ ਦਫ਼ਾ ਪਿੱਛਾ ਦੇ ਦੇ ਮਰਾਈਆਂ ਦੇ ਕੌਣ ਥੀਂਦੀਆਂ ਵੇ ਸੈਯਦ ਜ਼ਾਦੀਆਂ ਕੌਣ ਥੀਂਦੀਆਂ ਵੇ ਸੈਯਦ ਜ਼ਾਦੀਆਂ ਕਿੱਥਾਂ ਵੈਸ ਹੋ ਬੀਬੀ ਆਖੇ ਤੂੰ ਦਈਆ ਕੇ ਉਹ ਤਾਂ ਕਾਲੇ ਰੋਏ ਸ਼ੇਰ ਗੂੰਜਾ ਮਰੇ ਬੀਬੀ ਆਖੇ ਸਾਰੀਆਂ ਮਜ਼ਾਰਾਂ ਉੱਥਾਂ ਹੀ ਬਣਸ ਦਈਆ ਕੇ ਪੁੱਛਵਾਵਣ ਵਾਲਾ ਕੋਈ ਨਾ ਪੁੱਛਵਾਵਣ ਵਾਲਾ ਕੋਈ ਨਾ ਬੀਬੀ ਅੱਗੇ ਦੂਹੇ ਬੇ ਵਾਰਿਸ ਹੈ ਵਾਰਿਸ ਮਰਾਈ ਆਉਂਦੀਆਂ ਵਾ ਛੋਟੀ ਸੈਣ ਮਾਂ ਕੋ ਆਖਿਆ ਅੰਮਾ ਹੁਣ ਹੀ ਤੂੰ ਪੁੱਛ ਖੇਮੇ ਕਹਿੰਦੇ ਨੇ ਪਰ ਦਾਦਾਰ ਨਾਲ ਕੇ ਹੋਏ ਨੇ ਵੈਸੇ ਕਿੱਥੋਂ ਵੱਡੀ ਸੈਣ ਪੁੱਛੇ ਦਈ ਬਿਸਮਿਲਾ ਕੋ ਪੜ ਗਿਆ ਕਿ ਬੀਬੀਆਂ ਹੁਸੈਨ ਮਦੀਨੇ ਵਾਲੇ ਕੁਝ ਆਣਦੀਆਂ ਹਾਂ ਉਹਦੇ ਪੋਤਰੇ ਲਈ ਅਕਬਰ ਕੋ ਜਾਣਦੇ ਆਏ ਹੁਸੈਨ ਬਾਦਸ਼ਾਹ ਖਤ ਲਿਖਾ ਆਈ ਬਾਦਸ਼ਾਹ ਅਲਮ ਮੇਰੀ ਡਾਢੀ ਮਜਬੂਰੀ ਹੈ ਮੈਂ ਕੋ ਨਾਨੇ ਦੀ ਉਮਰ ਮਦੀਨੇ ਨਹੀਂ ਟਿਕਾਣੇ ਦੀ ਮੈਂ ਆਪਣੇ ਪਰਦੇਦਾਰਾਂ ਕੋ ਨਾਲ ਲਾ ਕੇ ਪਿਆ ਨਾ ਕਰਬਲਾ ਤੂੰ ਆਪਣੇ ਪਰਦੇਦਾਰਾਂ ਕੋ ਨਾਲ ਲਾ ਕੇ ਕਰਬਲਾ ਪਹੁੰਚ ਜੇ ਤਕਦੀਰ ਮੋਹਲਤ ਦਿੱਤੀ ਤੇ ਡਾ ਮੁਹਰਮ ਦੀ ਸੁਬਹ ਕੋ ਮੈਂ ਅਲੀ ਅਕਬਰ ਕੋ ਸੇਰੇ ਪੈਸਾ ਅੱਛਾ ਜਿਹੜਾ ਬੰਦਾ ਨਹੀਂ ਰੁਨਾ ਉਹ ਮੈਂ ਗੁਰਦਸਤ ਸਿੰਘ ਦੇ ਸੁਣਦੀ ਕੌਣ ਖੜੀ ਆਈ ਦਸ ਸਿੰਘ ਦੇ ਬੋਲ ਕੇ ਬਨਰੇ ਦੀ ਮਾਂ ਤੇ ਵੇਣ ਸੁਣਦੇ ਬੈਂਚ ਹੋ ਨਾ ਬੀਬੀਆਂ ਸਦਾ ਮੁਹਰਮ ਦੀ ਸੁਬਹ ਕੋ ਪਹੁੰਚਣਾ ਨਹੀਂ ਪਹੁੰਚ ਸੰਗੇ ਇਹਨ ਬਾਦਸ਼ਾਹ ਲੱਭਦੇ ਖੇਮੇ ਇਹਨਾਂ ਖੇਮਿਆਂ ਦੇ ਵਿੱਚ ਬੈਠੀ ਹੁਸੈਨ ਦੀ ਨੂੰ ਤੇ ਅਲੀ ਅਕਬਰ ਦੀ ਬਨਰੇ ਦੁਆ ਮੰਗੋ ਰੱਬ ਖੈਰ ਦੀ ਖਬਰ ਸੁਣਾਵੇ ਤੂੰ ਸੁਣ ਕੇ ਰੋ ਪੈ ਭੇਣ ਚੁੱਪ ਰਹੀ ਹੋ ਸੀ ਮਾਂ ਦੇ ਗੜ ਦੇ ਮੱਥਰ ਆ ਗਿਆ ਕਿ ਜਮਾਂ ਘੋੜੇ ਦੀਆਂ ਵਾਗਾਂ ਰੋ ਕੇ ਇਹਨਾਂ ਦੀ ਮਿੰਨਾ ਚੱਕਰ ਰੋ ਮੈਂ ਭਰ ਜਾਈ ਦਾ ਮੂੰਹ ਡਿੱਠੀ ਨਾ ਵਾਇਆ ਆਬਾਦ ਰਹੋ ਯਾਰ ਆਬਾਦ ਹੋ ਤੁਹਾਡੇ ਵਜੜੇ ਨੇ ਹੈ ਰਾਹ ਦੋ ਬਾਬੇ ਕੋ ਰਾਹ ਦੋ
ਇਹਨੇ ਮੇਰਾ ਜੁਮਲਾ ਕੀਤਾ ਨਹੀਂ। ਬੀਬੀ ਆ ਗਿਆ ਮੈਂ ਘੋੜੇ ਦੀ ਵਾਗਾਂ ਰੋਕ, ਇਹਨਾਂ ਦੀ ਮਿੰਨਤ ਚ ਕਰੋ, ਇਹਨਾਂ ਦੀ ਮਿੰਨਤ ਚ ਕਰੋ, ਮੈਂ ਵਰਜਾਈ ਦਾ ਮੂੰਹ ਡਿੱਠੀ ਨਾ ਹੋਏ ਨਾ ਚਲਾ ਲਿਓ ਮੇਰੇ ਸਾਹ ਮੁੱਕ ਬਨਰੇ ਦੀ ਮਾਂ ਤੇ ਭੇਣ, ਬਨਰੇ ਦੀ ਮਾਂ ਤੇ ਭੇਣ, ਇੱਕ ਦਫਾ ਵੱਧ ਸੁਣ, ਬਨਰੇ ਦੀ ਮਾਂ ਤੇ ਭੇਣ ਅਲੀ ਅਕਬਰ ਦੀ ਬਨਰੀ ਦੀ ਦਾਈ ਦੀ ਮਿੰਨਤ ਕੀਤੀ ਹੈ। ਅਸਾਂ ਅਲੀ ਅਕਬਰ ਰਾਜ ਕੇ ਰਿਠਾ ਹੋਏ ਚੰਦ ਤੂੰ ਸੁਣ, ਅਸਾਂ ਮੁਸਾਫਿਰ ਹੈ, ਦੁਆ ਕਰੇ ਸੋ ਸਾਨੂੰ ਅਲੀ ਅਕਬਰ ਦੀ ਬਨਰੀ ਦਾ ਮੂੰਹ ਦੇਖਣ ਦੇ। ਆਬਾਦ ਰਹੇ ਯਾਰ, ਆਬਾਦ ਰਹੋ ਯਾਰ, ਆਬਾਦ ਹੋ, ਸਾਰੇ ਬੱਜੜੇ ਜੀ ਮੈਂ ਵਹਿਣ ਤੇ ਆ ਗਿਆ, ਸਾਰੇ ਬੱਜੜੇ ਜੀ ਮੈਂ ਮੁਕਾ ਛੋੜੀਏ ਮਜਲਿਸ, ਮੈਂ ਵਹਿਣ ਤੇ ਆ ਗਿਆ। ਔਖੇ ਲਫ਼ਜ਼ ਇਹ ਜਿਹੜੇ ਬਹੁ ਔਖੇ ਨੇ, ਇਹ ਜੁਮਲੇ ਦਾਈ ਆਖੇ ਰੁਕ ਵਜੋ, ਮੈਂ ਅੰਦਰ ਵਹਿੰਦੀ ਹਾਂ, ਇਜਾਜ਼ਤ ਮੰਗਣ, ਇਜਾਜ਼ਤ ਮਿਲ ਪਈ, ਘੋੜੇ ਤੋਂ ਲਾਇਆ ਵਾ ਮੂੰਹ ਦੇਖ ਕੇ ਨਾ, ਜੋ ਨਾ ਮਿਲੀ ਤਾਂ ਲੱਗੀਆਂ ਵਜਾ। ਜਿਹੜੇ ਸੈਦ ਬੈਠੇ ਦਾਈ ਖੈਮਾ ਤੋਂ ਟੁਰੀਏ, ਬਨਰੇ ਦੀ ਮਾਂ ਤੇ ਭੇਣ ਹੱਥ ਦੁਆ ਦੇ ਉੱਠਾ, ਇਵੇਂ ਆਸਮਾਨ ਤੋਂ ਮੂੰਹ ਕਰਕੇ ਆਦਿ ਅੰਗਣੇ ਮੇਰਾ ਅੱਲਾ ਸ਼ਾਲਾ ਇਜਾਜ਼ਤ ਮਿਲ ਪਵੇ। ਅਸਾਂ ਅਲੀ ਅਕਬਰ ਦੀ ਬਨਰੀ ਦਾ ਮੂੰਹ ਲਿਠੀ ਵਜੋ, ਤੁਹਾਡੇ ਬਜੜੇ ਜੀਵਨ ਯਾਰ ਇਤਨੀ ਮੇਰੀ ਤਾਕਤ ਨੀ ਜਿਵੇਂ ਤੁਸੀਂ ਸੁਣਦੇ ਪਏ ਹੋ, ਇਹ ਦੁਆ ਮੰਗਦੀਆਂ ਰਹੀਆਂ ਨੇ, ਦਾਈ ਅੰਦਰ ਆਈਏ ਬਨਰੀ ਪਲੰਗ ਤੇ ਬੈਠੀ ਆਈ, ਨਾਲ ਬਨਰੀ ਦੀ ਮਾਂ ਬੈਠੀ ਆਈ, ਦਾਈ ਹੱਥ ਵਧਣ ਪਿੰਦੀ ਮੰਗ, ਦਾਈ ਅੱਗੇ ਮੈਨੂੰ ਬੀਬੀਆਂ ਦੇਖ ਆਈ, ਹਿੰਦੂਆਂ ਸਹੀ ਆਜ਼ਾਦੀਆਂ ਇਹਨਾਂ ਸ਼ਰੀਫ ਕਰਦੀ, ਉਹਨਾਂ ਨੂੰ ਘੋੜੇ ਦੀ ਵਾਗ ਨਪਾਉਣ ਦਾ ਡਰ ਨਹੀਂ। ਦਈ ਆਖੇ ਮੈਂ ਪੁੱਛੇ, ਉਹਨਾਂ ਆਪਣੀ ਕਹਾਣੀ ਸੁਣਾਈਏ, ਉਹਨਾਂ ਪੁੱਛੇ ਤੇ ਮੈਂ ਦੱਸੇ, ਇਹਨਾਂ ਖੇਮੇ ਚ ਬੈਠੀਏ ਹੁਸੈਨ ਦੀ ਨੂੰ ਅਲੀ ਅਕਬਰ ਦੀ ਬਨਰੀ, ਦਈ ਆਖੇ ਯਾ ਤਾਂ ਹੁਸੈਨ ਦੇ ਮੁਰੀਦ ਹੈਂ ਯਾ ਅਲੀ ਅਕਬਰ ਦੇ ਰਿਆਏ ਜ਼ਰੂਰ ਹੈ। ਬਨਰੀ ਦੀ ਬਾਤ ਕਿਵੇਂ, ਦਈ ਆਖੇ ਮੈਂ ਜੋ ਇੱਕ ਦਫਾ ਅਲੀ ਅਕਬਰ ਦਾ ਨਾਂ ਚਾਹੀਦੀ ਹੈ, ਉਹਨਾਂ ਨੂੰ ਮਾਵਾਂ ਦੀਆਂ ਦੇ ਇੱਕ ਇੱਕ ਆਖਾਈ ਪੰਜ ਪੰਜ ਨੀਰੇ ਜਾ ਰਹੀ ਹੈ, ਮਿਹਨਤ ਕਰਕੇ ਅੱਜ ਦੀਆਂ ਘੜੀਆਂ ਨਜ਼ਾ ਅਲੀ ਅਕਬਰ ਡਿੱਠਾ ਹੋਏ, ਉਹਦੀ ਬਨਰੀ ਦਾ ਮੋਹਰ ਖੰਡੇ ਦੇ। ਸ਼ਾਲਾਬਾਦ ਰਹੋ ਯਾਰ, ਸ਼ਾਲਾਬਾਦ ਰਹੋ, ਤੁਹਾਡੇ ਬੱਜੜੇ ਜੀ ਹੈ, ਉਸ ਵਸਦੇ ਰਹੋ, ਮੈਂ ਵਹਿਣ ਤੇ ਆ ਗਿਆ, ਮੁਕਾ ਦਿੱਤੀ ਹੈ ਮਜਲੇ। ਇਹੋ ਜੁਮਲਾ ਜ਼ਰਾ ਇਵੇਂ ਆਰਾਮ ਨਾਲ ਸੁਣਾ, ਇਹੋ ਸ਼ਾਇਦ ਇਹ ਮਰਦ ਨਾ ਸਮਝਣ, ਜਿਹੜੀ ਮਸਤੂਰਾਂ ਆਈਆਂ ਬੈਠੀਆਂ ਉਹ ਸਮਝੇ ਸਨ। ਬਨਰੀ ਦੀ ਮਾਂ ਆਖੇ ਦਾਈ ਤੂੰ ਆਦੀ ਉਸੇ ਆਜ਼ਾਦੀ ਹੈ ਨਾ, ਤੂੰ ਆਦੀ ਉਹ ਸਹੀ ਆਜ਼ਾਦੀ ਹੈ, ਹਾਂ ਤੂੰ ਆਦੀ ਉਹ ਦੂਹੇ ਲੁੱਟੀਆਂ ਹੋਈਆਂ, ਤੂੰ ਆਦੀ ਉਹ ਦੂਹੇ ਉਜੜੀਆਂ ਹੋਈਆਂ ਸਾਰੇ ਕੋਲੋਂ, ਇਹ ਹੁਸੈਨ ਦੀ ਅਮਾਨ ਮਤਾਂ ਉਹ ਲੁੱਟੀਆਂ ਹੋਈਆਂ, ਇਹਦਾ ਮੂੰਹ ਦੇਖਣਾ ਵੇ ਮਤਾਂ ਉਹ ਇਹਦਾ ਮੂੰਹ ਦੇਖਣਾ ਵੇ, ਤੇ ਉਹਨਾਂ ਦਾ ਇਹਦੇ ਉੱਤੇ ਪਿਛਾਵਾਂ ਡਾਲ ਵਜੇ ਦਈ ਅੱਗੇ ਵਾਅਦਾ ਕਰ ਰਹੀ ਹਾਂ, ਵਾਅਦਾ ਕਰ ਰਹੀ ਹਾਂ, ਉਹ ਇੱਥਾਂ ਨਾਲ ਉਹ ਇੱਥਾਂ ਨਾ ਸਨ, ਵਾਅਦਾ ਕਰ ਰਹੀ ਹਾਂ ਉਹ ਉੱਥਾਂ ਖੜ ਸਨ, ਉਹ ਖੇਮਾਂ ਦੇ ਦਰਦ ਇੱਥੋਂ ਤੇਰੀ ਧੀ ਮੂੰਹ ਤੈਨੂੰ ਕਾਬ ਉੱਠੇ ਸੀ, ਉਹ ਮੁਸਾਫਿਰ ਹਨ ਜ਼ਿਆਰਤ ਕਰਕੇ ਟੁਰ ਵੈ ਸਨ, ਰੂ ਵਹਿਣ ਸੁਣਾ ਵਾ ਅੱਛਾ ਦਈ ਸਨ ਸਹੀ, ਉਹਨਾਂ ਕੋ ਆਖੇ ਦੇ ਕਰੀਬ ਨਾਸ ਦਈ ਦਰਵਾਜ਼ੇ ਤੇ ਆਈਏ, ਓਲੇ ਓਲੇ ਆਦੀਏ ਬੀਬੀਆਂ ਘੋੜੇ ਤੂੰ ਲੈ ਆਓ,
ਅਲੀ ਅਕਬਰ ਦੀ ਮਾਂ ਦੀ ਕੂ ਗਈਏ ਬੀਬੀਆ ਕਤਰਾ ਹੈਰੀਆਂ ਦੇ ਤਸੇ ਦਾ ਗੋਲਾ ਜਿਵੇਂ ਕਰਬਲਾ ਦੇ ਮੈਦਾਨੀ ਜਕਬਰ ਦੇ ਬਾਬੇ ਨੂੰ ਗੋਲੀ ਲਾ ਗਲਾਈ ਗੋਲੀ ਲਾ ਮੈਨੂੰ ਮਿਲਣ ਪਈ ਵੈਂਦੀਆਂ ਆਬਾਦ ਰਾਏ ਆਬਾਦ ਮਾਤਮ ਕਰ ਯਾਰ ਜਿਹੜਾ ਬੰਦਾ ਆਈ ਰੋਣ ਆਬਾਦ ਰਹੋ ਆਬਾਦ ਰਹੋ ਆਬਾਦ ਰਹੋ ਬੀਬੀਆ ਦੀ ਜਿਵੇਂ ਸ਼ਬੀਰ ਬੁਲਾਇਆ ਵੀ ਉਹ ਗੋਲੀ ਲਾਇਆ ਮੈਨੂੰ ਮਿਲਣ ਪਈ ਵੈਂਦੀਆਂ ਗੋੜੇ ਗੋਲੀ ਲਾਈਏ ਅਲੀ ਅਕਬਰ ਦੀ ਮਾਂ ਲੱਥੀਏ ਦਾਈ ਦੇਖਦੀ ਰਹੀਏ ਵੱਧ ਅਲੀ ਅਕਬਰ ਦੀ ਭੀੜ ਦੀ ਕੂ ਗਾਈਏ ਬਾਬੇ ਦਾ ਗੋੜਾ ਮੈਨੂੰ ਅਕਬਰ ਦੀ ਬਰਛੀ ਖਾ ਗਈਏ ਬੀਬੀਆ ਦੀ ਮੈਂ ਲੈ ਨਾ ਸਕਦੀ ਜਿਵੇਂ ਮੇਰੇ ਬਾਬੇ ਕੋ ਪਾਸਾ ਲਾ ਗਿਆ ਬੀਬੀਆ ਦੇ ਮੈਂ ਪਾਸਾ ਲਾ ਮੈਂ ਅੱਜ ਭਰ ਜਾਈ ਕੋ ਮਿਲਣ ਬਈ ਵੇਲੀਆ ਆਬਾਦ ਰਹੇ ਆਬਾਦ ਰਹੋ ਤੁਹਾਡੇ ਵੱਡੜੇ ਜੀ ਮੈਂ ਮੁਕਾ ਛੋੜੀਏ ਬਦਲੇ ਇੱਕ ਜਨੂ ਵੈਣ ਰਾਜੀ ਰਸ ਵੱਤ ਗਰਾਂ ਜ਼ਿੰਦਗੀ ਗੋੜੇ ਪਾਸ ਲਾਏ ਅਲੀ ਅਕਬਰ ਦੀ ਵੇਣ ਲੱਥੀ ਤੇ ਦਾਈ ਦੇਦੀ ਰਹੀਏ ਦੋਵੇਂ ਮਾਵਾਂ ਦੀ ਆਈਵੇਂ ਤੁਰੀਆਂ ਜੀਵੇਂ ਜੀਕ ਦੋ ਪਾਣੀਆਂ ਦੇ ਦਾਈ ਹੱਥ ਦੁਆ ਦੇ ਉਠਾਏ ਦਈਆ ਦੁਆ ਦੇ ਉਠਾ ਗਿਆ ਜ਼ਮਾਨ ਦੋਰੇ ਗਿਆ ਦੀ ਮੇਰਾ ਅੱਲਾ ਸਮਝ ਨਹੀਂ ਆਦੀ ਜਿਨ੍ਹਾਂ ਦੀ ਹੈਵਾਨੀ ਮਰੇ ਦੇ ਆਦੀ ਜਿਨ੍ਹਾਂ ਦੀ ਹੈਵਾਨੀ ਮਰੇ ਦੇ ਅੱਲਾ ਜਾਣੇ ਲੁੱਟੀਆਂ ਕਿਵੇਂ ਗਈਏ ਆਬਾਦ ਰਹੇ ਆਬਾਦ ਰਹੋ ਦੋਵੇਂ ਮਾਵਾਂ ਦੀਆਂ ਉਬਾਲੇ ਕਦਮ ਜਾ ਕੇ ਖੇਮੇ ਦੇ ਦਰ ਦੀਆਂ ਚੋਬਾ ਨੱਪੀਆਂ ਹੀ ਨੇ ਸਾਹਮਣੇ ਰਿੱਟਾ ਹੀ ਨੇ ਦਹਿਲੀ ਅਕਬਰ ਦੀ ਬਨਰੀ ਪਲੰਗ ਦੇ ਜਿਹੜੇ ਨੌਜਵਾਨ ਇੱਥੇ ਛੁੜੇ ਦਾ ਪਿਆ ਮੱਦਾ ਜ਼ਿੰਦਗੀ ਦੀ ਮੇਰੀ ਆਖਰੀ ਮਜਲਿਸ ਸਾਹਮਣੇ ਅਲੀ ਅਕਬਰ ਦੀ ਬਨਰੀ ਪਲੰਗ ਦੇ ਬੇੜ ਚੁੱਪ ਰਹੀ ਅਲੀ ਅਕਬਰ ਦੀ ਬੇਣ ਚੁੱਪ ਰਹੀ ਮਾਂ ਦੀ ਹੌਲੇ ਹੌਲੇ ਕੂ ਗਾਈਏ ਬੀਬੀ ਆ ਗਏ ਸੋਹਣੇ ਪੁੱਤਰ ਦੀ ਬਨਰੀ ਇੱਕ ਦਵਾ ਮੂੰਹ ਦੁਬਰ ਗਜ ਇਹੋ ਜਿਹੇ ਲੈ ਜੇ ਬੀਬੀ ਕਲਾਮ ਕੀਤੀ ਬਨਰੀ ਦਿਮਾਗ ਪਹਿਲੇ ਮੇਰੀ ਧੀ ਨਹੀਂ ਚਾਹੀਦੀ ਆਦੀਏ ਪਹਿਲੇ ਤੂੰ ਬੁਰਗ ਜਾ ਮੈਂ ਦੇ ਦਿਆ ਤੂੰ ਕੌਣ ਹੈ ਇਹਨੂੰ ਅਲੀ ਅਕਬਰ ਦੀ ਮਾਮੂ ਦੁਰਗਾ ਬੁਢੇ ਇੱਕ ਗਵਾਲ ਜੋ ਹਜ਼ਾਰ ਹਜ਼ਾਰ ਨੂਰ ਦੀ ਲੈ ਤੇ ਨਿਕਲੀਏ ਆਬਾਦ ਰਹੇ ਆਬਾਦ ਰਹੇ ਜੈ ਆਸਮਾਨ ਨਾਲ ਦਕਰ ਖਾ ਦੀਏ ਬਨਰੀ ਦੀ ਮਾਂ ਹੱਥ ਬਦਨ ਬੀਬੀ ਮੈਂ ਭੁੱਲ ਗਈ ਹਾਂ ਬੀਬੀ ਮੈਂ ਭੁੱਲ ਗਈ ਹਾਂ ਤੂੰ ਕਹਿ ਵੱਡੇ ਸ਼ਾਨ ਦੇ ਮਾਲਕ ਉੱਥਾ ਨਖੜ ਇਦਾਂ ਹੀ ਕੋਲਵਾ ਕੇ ਮੂਹਰੇ ਮੈਂ ਪਹਿਲੇ ਆ ਕੇ ਛੁੜੇ ਦਾ ਵੀ ਹੈ ਇਤਨੀ ਤਾਕਤ ਨਹੀਂ ਮਗਰ ਨੌਜਵਾਨਾਂ ਦੇ ਇਸੇ ਦਾ ਇਵੇਂ ਆਏ ਨੇ ਜਿਵੇਂ ਤੱਸਾ ਪਾਣੀ ਦਵਾਉਂਦੇ ਭਰਜਾਈ ਪਲੰਗ ਦੇ ਜਿਹੜਾ ਬੰਦਾ ਯਾਰ ਮੁਕਾਣ ਵਾਲਾ ਵੱਤ ਸੁਣ ਮੈਂ ਆ ਗਏ ਭਰਜਾਈ ਪਲੰਗ ਦੇ ਬਨਰੇ ਦੀ ਭੇੜ ਚੁੱਪ ਕਰਕੇ ਸਾਹਮਣੇ ਮਿੱਟੀ ਦੇ ਬਹਿ ਗਈ
ਅਜਾ ਬੀਬੀ ਮਿੱਟੀ ਦੇ ਪੈਬਾਨ ਦੀ ਆਈ ਅਲੀ ਅਕਬਰ ਦੀ ਬਦਰੀ ਆਦੀ ਮਿੱਟੀ ਦੇ ਰਵਾਏ ਮੇਰੇ ਰਲੇ ਪਲੰਘ ਦੇਵਾਏ ਬੀਬੀ ਠੱਡਾ ਸਾਹ ਭਰ ਗਿਆ ਅੱਗੇ ਭਰ ਜਾਈ ਤੂੰ ਵਸਦੀ ਹੈ ਮੈਂ